ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ ਘੋਰ ਕਲਯੁਗ ਆ ਗਿਆ, ਤਾਂ ਗੁਰੂ ਨਾਨਕ ਦੇਵ ਜੀ ਆਖਣ ਲੱਗੇ ਕਿ ਮਰਦਾਨਿਆ ਅਜੇ ਕਲਯੁਗ ਬਚਪਨ ਵਿੱਚ ਹੈ, ਜਦੋਂ ਜਵਾਨੀ ਵਿੱਚ ਹੋਵੇਗਾ ਉਦੋਂ ਇਸਦਾ ਮਾਹੌਲ ਵੇਖੀ ਹੱਥ ਨੂੰ ਹੱਥ ਪਾਇਆ ਕਰੇਗਾ। ਸੋ ਅੱਜ ਕਲਯੁਗ ਦੇ ਬਹਿਣ ਵਿੱਚ ਬਹਿੰਦੀ ਹੋਈ ਦੁਨੀਆਂ ਕਿਵੇਂ ਇੱਕ ਦੂਜੇ ਨਾਲ ਚਲਾਕੀਆਂ ਭਰੀ ਕਾਰ ਕਰ ਰਹੀ ਹੈ, ਸ਼ੈਤਾਨੀਆਂ ਕਰ ਰਹੀ ਹੈ। ਉਸ ਨੂੰ ਸੂਬੇਦਾਰ ਹੰਸ ਸਿੰਘ ਜੀ ਬਰਾੜ ਮਾਣੀ ਖੇੜੇ ਵਾਲਿਆਂ ਨੇ ਅਮੋਲ ਛੰਦ ਦੇ ਵਿੱਚ ਜਿਵੇਂ ਲਿਖਿਆ ਸੇਵਕ ਕਵੀਸ਼ਰੀ ਜਥਾ ਤੁਹਾਡੇ ਸਾਹਮਣੇ ਹੈ, ਇਹੋ ਪੇਸ਼ ਕਰ ਰਿਹਾ। ਕਲੂ ਕਾਲ ਕੇ ਬੀਚ ਮੇਂ ਉਲਟੀ ਚਲਗੀ ਕਾਰ, ਮਿੱਤਰ ਦਗਾ ਕਮਾਉਂਦੇ ਕਰ ਮਿੱਤਰ ਸੇ ਪਿਆਰ, ਆਦਿ ਚ ਸਤਿਗੁਰ ਨਾਨਕ ਤਿਆਗੇ ਕਲੰਗੀ ਧਰਨ ਨੂੰ ਸੀਸ ਨਿਵਾ ਕੇ ਗੇ, ਰਾਜ ਬਲੀ ਖਾਨ ਨੂੰ ਕਰਾਂ ਸਲਾਮਾਂ ਤਾਂ ਕੁਝ ਕਰਾਂ ਲਿਖਣ ਦਾ ਸਾਮਾਂ, ਫੁਰਨੇ ਫੁਰਨ ਦਿਮਾਗ ਵਿੱਚੋਂ ਹੋ ਗੋ, ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਪੌਰ ਸਰੋਤੇ ਬਾਗ ਵਿੱਚੋਂ ਹੋ ਗੋ, ਚੁਣ ਸ਼ਬਦ ਮਨਾ ਨੂੰ ਮੋੜੇ ਕਲਮ ਦੀ ਡੋਰ ਚਹਾਰ ਪਰੂਣੇ, ਹੋਏ ਕਰਮ ਨਾ ਹੋ ਰਹੀ ਰਕਸ਼ਾ ਬਦਲਿਆ ਕੁਲ ਦੁਨੀਆਂ ਦਾ ਨਕਸ਼ਾ, ਇਹ ਗੱਲ ਹਰ ਥਾਂ ਮਾਨੀ ਦੀ ਦਿਨ ਕਲਯੁਗ ਦੇ ਮਾੜੇ ਵਧਗੀ ਕਾਰ ਸ਼ਤਾਨੀ ਦੀ, ਲੋਕ ਗਾਇਕ ਬਣੇ ਮੁਸਟੰਡੇ ਕੱਦੂ ਵਿੱਚ ਬਸਾਹੇ ਡੰਡੇ ਹੈਗੇ, ਟੰਗ ਦੀ ਬਾਂਦੇ ਬਾਂਦੀ ਟੰਗ ਹੈ ਸੁਰ ਤੋਂ ਬਾਹਰ ਪਾੜਦੇ ਸੰਗ ਹੈ, ਕਹਿਣ ਦਗਾਣਾ ਗਾਉਂਦੇ ਹੈਗੇ, ਪਿੰਡੋਂ ਸ਼ਹਿਰੋਂ ਲੱਭਦੇ ਨਾਲ ਦੀ ਕੁੜੀ ਲਿਆਉਂਦੇ ਹੈਗੇ, ਜਾਨਣ ਸੁਰ ਨਾ ਜਾਨਣ ਤਾਲੇ ਆਖਣ ਜੋੜੀ ਬੜੀ ਕਮਾਲ, ਝਾਕਾ ਲਵੇ ਪੰਜੀਰੀ ਹੁਣਦੀ ਏ ਕੋਈ ਗੀਤ ਗੂਤ ਨੀ ਸੁਣਦੀ, ਵੇਖੇ ਝਲਕ ਜਨਾਨੀ ਦੀ ਦਿਨ ਕਲ ਯੁਗ ਦੇ ਮਾੜੇ ਵਧਗੀ ਕਾਰ ਸ਼ਤਾਨੀ ਦੀ, ਆ ਜੋ ਪੜਨ ਕਾਲ ਦੀ ਕੁੜੀਆਂ ਬਹੁਤੀਆਂ ਗਲਤ ਕਮਾਂ ਵਿੱਚ ਰੁੜੀਆਂ ਹੈਗਾ, ਸਰੋਤਿਆਂ ਜਮਾ ਗਵਾਦੀ ਜਗਦੀ ਮੂੰਹੋਂ ਬੋਲਦਿਆਂ ਸੰਗ ਲੱਗਦੀ ਟੱਪੀਆਂ ਲਾਲ ਲਕੀਰਾਂ ਨੂੰ, ਦੱਸੀਏ ਬੋਲੇ ਅਸੀਂ ਕੀ ਤੁਹਾਨੂੰ ਸਮਝੋ ਗੁਪਤ ਨਜ਼ੀਰਾਂ ਨੂੰ, ਜਿੰਨੇ ਬਿਗ ਸਿਟੀ ਵਿੱਚ ਹੋਟਲ ਨੰਗੇ ਨਾਚ ਲਾਉਂਦੇ ਟੋਟਲ, ਜਿੰਨੇ ਧਨਾੜ ਅਮੀਰ ਵਪਾਰੀ ਸਲਦੀ ਮੱਦ ਕਾਮ ਨੇ ਮਾਰੀ, ਛੱਡ ਕੇ ਗਲੇ ਨਿਸ਼ਾਨੀ ਦੀ ਦਿਨ ਕਲ ਯੁਗ ਦੇ ਮਾੜੇ ਵਧਗੀ ਕਾਰ ਸ਼ਤਾਨੀ ਦੀ, ਵੱਧ ਕੇ ਨਸ਼ੇ ਗਿਣੇ ਨਾ ਜਾਂਦੇ ਗੱਭਰੂ ਬੁੱਢੜੇ ਅੱਧ ਖੜ ਖਾਂਦੇ ਹੈਗੇ, ਸਿਗਰਟ ਬੀੜੀ ਸੁਲਫਾ ਗਾਂਜਾ ਕੁਝ ਨਾ ਛੱਡਦੇ ਫੇਰਣ ਮਾਂਜਾ, ਮੂੰਹ ਵਿੱਚ ਰੱਖਦੇ ਜਰਦਿਆਂ ਨੂੰ ਗੋਲੀਆਂ, ਖਾ ਗਲੀਆਂ ਵਿੱਚ ਡਿੱਗਦੇ ਮਸਾਂ ਬਚਾਉਂਦੇ ਮਰਦਿਆਂ ਨੂੰ ਗੋ, ਦੈਜੀ ਭਾਮ ਗੋਲੀਆਂ ਖਾਂਦੇ ਬਿਲਕੁਲ ਡੈਮ ਫੂਲ ਹੋ ਜਾਂਦੇ, ਫੈਂਸੀ ਦਿਲ ਪੀਣ ਜੋ ਆਈ ਸਮਝੋ ਮੌਤ ਆਈ ਕੇ ਆਈ, ਵਾਯੂ ਤੇਜ ਤੂਫਾਨੀ ਦੀ ਦਿਨ ਕਲ ਯੁਗ ਦੇ ਮਾੜੇ ਵਧਗੀ ਕਾਰ ਸ਼ਤਾਨੀ ਦੀ, ਲਾਉਣ ਜੋ ਨੈਰੋ ਬੀਨ ਦੇ ਟੀਕੇ ਉਨਕੋ ਕੁਝ ਚਿਰ ਮੌਤੀ ਉਡੀਕੇ ਗੇ,
ਜਿਹੜੀ ਨਾੜ ਚ ਲੱਗੇ ਇੰਜੈਕਸ਼ਨ ਹੋ ਜੇ ਬੰਦੇ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ ਹਾਗਾ, ਮਾਂ ਪਿਓ ਰੋਣ ਚ ਨਾਨੀ ਪਿੱਟਦੀ ਘੜੀਆਂ ਆਉਣ ਅਖੀਰ ਦੀਆਂ ਹਾਗਾ। ਸਾਡੀ ਸੁਣ ਲੋ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸੌ ਪਾਵੋ, ਮੰਗਣ ਹੋਰ ਖਾਣ ਨੂੰ ਜਿਹੜੇ ਕਿਉਂ ਨਾ ਮੂੰਹ ਦੇ ਜੜੋ ਚ ਭੇੜੇ ਕਿਉਂ ਸੱਟ ਵੱਜਦੀ ਕਾਨੀ ਦੀ, ਜਿਨ ਕਲ ਯੁੱਗ ਦੇ ਮਾੜੇ ਵੱਧ ਗਈ ਕਾਸ਼ਤਾਨੀ ਦੀ। ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪੇ ਭਾਂਤ ਭਾਂਤ ਦੇ ਫੈਸ਼ਨ ਹੈਗਾ, ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲੰਮ ਕੇ ਮੱਥਿਆਂ ਤੇ ਗੇ, ਅੱਖੀ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨਿਕਥਿਆਂ ਤੇ ਗੇ, ਐਸੇ ਸੂਟ ਸਿਉਂਦੇ ਟੇਲਰ ਲੱਗ ਜੇ ਫਿਲਮ ਦਾ ਦਿਸਣ ਟਰੇਲਰ, ਇੱਕ ਨਾ ਸਿਆਣਿਆਂ ਨੂੰ ਚੰਗੀਆਂ ਇੱਕ ਵੱਡਾ ਤਿੰਨ ਛਾਤੀਆਂ ਨੰਗੀਆਂ ਕਰਦੇ ਈਸ਼ਗਰਾਨੀ ਦੀ, ਦਿਨ ਕਲ ਯੁੱਗ ਦੇ ਮਾੜੇ ਵੱਧ ਗਈ ਕਾਸ਼ਤਾਨੀ ਦੀ। ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ ਹੈਗਾ, ਤੇ ਇੱਕ ਕੰਨ ਚ ਪਹਿਨ ਲੇ ਬੁੰਦੇ ਜਮੇਨ, ਚਾਰ ਸੀ ਪਹਿਲਾਂ ਹੁੰਦੇ ਲੱਕੀ ਜੀਨ ਚੜਾ ਲਈ ਜਾ ਹੈਗਾ, ਹੈ ਲੜਕਾ ਕੇ ਲੜਕੀ ਭੋਰਾ ਸਮਝ ਨਾ ਆ ਰਹੀ ਜਾ ਹੈਗਾ, ਭੋਰਾ ਭਰਨਾ ਮਨ ਦੇ ਹਾਨੀ, ਮਰਦੋਂ ਬਣਨਾ ਚਾਹੁਣ ਜਨਾਨੀ, ਤੁਰਦੇ ਤੋਰ ਲਿਆਉਂਦੇ ਲੋੜੇ ਮਾਰਨ ਕੁੜੀਆਂ ਵਾਂਗ ਮਰੋੜੇ, ਦੋਗਲ ਭੈਣ ਜਵਾਨੀ ਦੀ, ਦਿਨ ਕਲ ਯੁੱਗ ਦੇ ਮਾਰੇ ਵੱਧ ਗਈ ਕਾਸ਼ਤਾਨੀ ਦੀ। ਬੇੜੀ ਕਲੂ ਕਾਲ ਨੇ ਡੋਬੀ, ਬਾਬੂ ਦੁਨੀਆਂ ਹੋ ਗਈ ਲੋਭੀ ਗੀ, ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ, ਮਿੱਤਰ ਦਗਾ ਕਮਾਉਂਦੇ ਆ ਹੈਗਾ, ਪਿਆਰ ਮੁਹੱਬਤਾਂ ਪਾ ਕੇ ਮਗਰੋਂ ਐ ਥੁੱਕ ਲਾਉਂਦੇ ਆ ਹੈਗਾ, ਹੋ ਗਿਆ ਰੱਬ ਵੀ ਜੇ ਹੋ ਜੀਆਂ ਨਿੱਜਦਾ ਜਾਂਦਾ, ਯਾਰ ਯਾਰ ਤੇ ਟਿਕਦਾ ਹੈਗਾ, ਬਣਦੇ ਨਰਕਾਂ ਦੇ ਅਧਿਕਾਰੀ, ਤੱਕ ਕੇ ਮਿੱਤਰ ਯਾਰ ਦੀ ਨਾਰੀ ਦੀ ਤੇ ਭੈਣ ਬਗਾਨੀ ਦੀ, ਦਿਨ ਕਲ ਯੁੱਗ ਦੇ ਮਾੜੇ ਵੱਧ ਗਈ ਕਾਸ਼ਤਾਨੀ ਦੀ, ਦਿਨ ਕਲ ਯੁੱਗ ਦੇ ਮਾੜੇ ਵੱਧ ਗਈ ਕਾਸ਼ਤਾਨੀ ਦੀ। ਠੀਕ।